ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਿਹੜੀ ਵੀਡੀਓ ਲੈ ਕੇ ਆਏ ਹਾਂ ਉਹ ਹੈਗੀ ਹੈ ਜੀ ਇੱਕ ਛੋਟੇ ਜਿਹੇ ਵੈਲਡਿੰਗ ਸੈੱਟ ਦੇ ਬਾਰੇ, ਜਿਹੜਾ ਕਿ ਔਨ ਹੋ ਰਿਹਾ ਪਰ ਇਹ ਆਊਟਪੁੱਟ ਨਹੀਂ ਕੱਢ ਰਿਹਾ, ਨੋ ਆਊਟਪੁੱਟ ਦੇ ਵਿੱਚ ਹੈ। ਵੈਲਡਿੰਗ ਸੈੱਟ ਔਨ ਹੋ ਰਿਹਾ, ਮੈਂ ਤੁਹਾਨੂੰ ਔਨ ਕਰਕੇ ਦਿਖਾ ਦਿੰਦਾ। ਦੇਖੋ, ਇਹਨੂੰ ਅਸੀਂ ਪਹਿਲਾਂ ਹੀ ਖੋਲ ਕੇ ਰੱਖ ਰੱਖਿਆ। ਮੈਂ ਰਿਮੂਵ ਕਰ ਦਿੰਦਾ ਇਹਦਾ ਕਵਰ। ਸੈੱਟ ਔਨ ਹੈ ਪਰ ਨੋ ਆਊਟਪੁੱਟ ਦੇ ਵਿੱਚ ਹੈ। ਆਊਟਪੁੱਟ ਵੋਲਟੇਜ ਇਹਦੀ ਕੁਝ ਵੀ ਨਹੀਂ ਹੈ, ਜਦ ਕਿ ਇੱਥੇ 60-70 ਵੋਲਟ ਹੋਣੇ ਚਾਹੀਦੇ ਆ। ਨੋ ਆਊਟਪੁੱਟ ਦੇ ਵਿੱਚ ਵੈਲਡਿੰਗ ਸੈੱਟ ਹੈ। ਅੱਜ ਅਸੀਂ ਕਰਾਂਗੇ ਇਹਨੂੰ ਰਿਪੇਅਰ। ਬਾਏ ਦਾ ਵੇ, ਮੈਂ ਹਾਂ ਪ੍ਰਭਜੋਤ ਸਿੰਘ, ਪੰਜਾਬ ਟੂਲ ਹਾਊਸ ਬਠਿੰਡਾ ਤੋਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪ੍ਰਭਜੋਤ ਟੈਕਨੀਕਲ ਚੈਨਲ ਤੇ। ਆਓ ਜੀ ਆਪਾਂ ਕਰੀਏ ਇਹਨੂੰ ਰਿਪੇਅਰ। Your lips on mine, and move with your body. Just put your hands on mine, and put your lips on mine, and move with my body. ਜਿਵੇਂ ਕਿ ਤੁਹਾਨੂੰ ਅਸੀਂ ਪਿਛਲੇ ਸ਼ਾਟ ਦੇ ਵਿੱਚ ਦਿਖਾਇਆ, ਵੈਲਡਿੰਗ ਸੈੱਟ ਬਿਲਕੁਲ ਸਹੀ ਵੈਲਡਿੰਗ ਕਰ ਰਿਹਾ। ਸੈੱਟ ਬਿਲਕੁਲ ਓਕੇ ਹੋ ਚੁੱਕਿਆ। ਆਉਣ ਵਾਲੇ ਸਮੇਂ ਦੇ ਵਿੱਚ ਨਵੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸਾਡੀ ਵੀਡੀਓ ਦੇਖਣ ਦੇ ਲਈ ਬਹੁਤ ਸ਼ੁਕਰੀਆ, ਧੰਨਵਾਦ।